Hello everyone, welcome to Victor's Knowledge. This is Chinu Sharma and today in this lecture, we are going to take up next part from our series of Indian Geography Important MCQ. So, jede eh MCQs ne eh on wale sare exams de liye bahut hi zyada important rehne wale ne. So, I would suggest ki tusi ek vi question miss na karo. So, before beginning, I want to share something important with you guys. So I have already launched a combined crash course for Punjab PPSC Cooperative as well as Naib Tehsildar exam. So is course de andar thonu video lectures mil rahe ne, notes mil rahe ne te naal hi test. Baki if you want tusi kalle notes bhi khareed sakde ho, kalle test bhi buy kar sakde ho. So jehde e details hai notes diyan oh ure mentioned ne. Baki je thonu koi bhi hor query hai regarding this course tusi email bhej sakde ho on this below mentioned email legalvictor02896@gmail.com या फिर तुसी Instagram page Victor's Knowledge नू follow करके उत्थे direct message भी कर सकते हो. So हुण आपां ने जिहड़ा part 1 कीता सी उहदे अंदर 52 geography दे MCQs cover कीते सी. So अपनी ये total 500 MCQs दी series है. So हुण आपां start करांगे 53rd MCQ तो. So 53rd MCQ कह रहे हैं उत्तराखंड दे विच कालियासोर लैंडस्लाइड जोन कित्थे है. सो कालियासोर लैंडस्लाइड जिहड़ा जोन है जिथे बहुत वारी देखण नूं मिलिया है कि लैंडस्लाइड्स हुंदियां ने जिहड़े माउंटेन्स वगैरह ने उह बहुत ज़्यादा जल्दी जदों भी रेनफॉल वाला मोस्टली मौसम स्टार्ट हुंदा है उदों ही उत्थे लैंडस्लाइड होणियां शुरू हो जांदियां ने. सो इह जिहड़ा एरिया है कालियासोर वाला एरिया है इह आउंदा श्रीनगर ते रुद्रप्रयाग दे विचकार वाला एरिया. नेक्स्ट है कोपिन क्लासीफिकेशन ए एनसीईआरटी बेस्ड क्वेश्चन है वेरी वेरी इंपॉर्टेंट. सो कोपिन क्लासीफिकेशन ऑफ क्लाइमेट के अनुसार नॉर्थ ईस्ट इंडिया इंक्लूडिंग नॉर्थ बंगाल जिहड़ा ए एरिया उरे किवें दा क्लाइमेट रहिंदा है. सो तुसी एज सच जिहड़ी पूरी एनसीईआरटी जदों पढ़दे हो मैं भी एनसीईआरटी जिहड़ी सीरीज़ करवा रही हाँ उहदे अंदर तुहानूं इह कवर करवाऊंगी. सो कोपिन क्लासीफिकेशन वैसे तुसी पूरी दी पूरी ध्यान दे नाल पढ़ो क्योंकि एग्जाम दे विच तुहानूं किसे भी तरह दा क्वेश्चन आ सकदा है पर फॉर दिस क्वेश्चन स्पेसिफिकली उरे सिर्फ पुछा गया आपां नूं नॉर्थ ईस्ट इंडिया इंक्लूडिंग नॉर्थ बंगाल विच किस तरह दा मौसम हुंदा है इस क्लासीफिकेशन दे मुताबिक. सो कोपिन दे अनुसार इस जगह उत्ते एरिया है ह्यूमिड सब ट्रॉपिकल क्लाइमेट विद ड्राई विंटर. सो ट्रॉपिकल क्लाइमेट है थोड़ा जा नमी वाला पर जिहड़ियां सर्दियां ने उह सुखियां हुंदियां ने ड्राई हुंदियां ने. So the right answer here is option D. Next is ਇਹਨਾਂ ਚਾਰਾਂ ਦੇ ਵਿੱਚੋਂ ਕਿਹੜਾ ਏਰੀਆ ਜਿਹੜਾ ਜ਼ਿਆਦਾਤਰ ਅਰੇਬੀਅਨ ਸੀ ਬ੍ਰਾਂਚ ਤੇ ਮੌਨਸੂਨ ਦੇ ਨਾਲ ਅਫੈਕਟ ਨਹੀਂ ਹੁੰਦਾ. ਸੋ ਉਹ ਏਰੀਆ ਆਪਸ਼ਨ ਡੀ ਛੱਤੀਸਗੜ੍ਹ ਬੇਸਿਨ. ਨੈਕਸਟ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਇੰਡੀਆ ਦੇ ਅੰਦਰ ਕੁੱਲ ਸਿਜ਼ਮਿਕ ਜ਼ੋਨ ਕਿੰਨੇ ਨੇ. सिज़मिक वर्ड है रिलेटेड टू अर्थक्वैक. सो भूचाल किन्ने जोनस के डिवाइड किया गया जोनस नू वंडिया गया भी कि जगह उत्ते ज़्यादा इंटेंसिटी वाला मनिया जाता है जिथे ज़्यादा तीव्रता वाला भूचाल आता है तो उसका असर भी उन्नी ज़्यादा डेंजरस हुंदा है. सो इंडिया के अंदर जिहड़े अर्थक्वैक सिज़मिक जोन ने उन्होंने फोर टाइप्स के वंडिया. सो चार जोन ने. सो हुण मैं तुहानू दस दिंदी हां किहड़े किहड़े ने. जोन शुरू होंगे ने टू तो. सो जोन वन कोई नहीं है सिज़मिक जोन के अंदर. जोन टू है दैन वी हैव जोन थ्री जोन फोर ते जोन फाइव. जिहड़ा जोन टू है इनू लो इंटेंसिटी वाला उरे घट तीव्रता का जिहड़ा भूचाल है वह देखा जाता है. सो लो इंटेंसिटी जोन है. जिहड़ा थ्री है मॉडरेट इंटेंसिटी है. चौथे दे विच सवेयर ते पंजवें दे विच वेरी सवेयर. सो जिहड़ी इंटेंसिटी दी जे आपां गल करिए स्केल दी गल करिए तां जोन टू जिथे घट इंटेंसिटी वाला देखा जाता है अर्थक्वैक उत्थे मन्या जाता भी छे तो नीचे नीचे. सो सिक्स और लैस इंटेंसिटी रहिंदी है. मॉडरेट दे अंदर तीजे जोन दे अंदर सत्त हुंदी है. दैन चौथे दे अंदर अठ ते जे नौ तो उपर है तां उहनूं मन्या जाता है बहुत ही ज़्यादा खतरनाक स्वेयर इंटेंसिटी वाला जोन है. सो ए ने चार सिज़मिक जोन एग्जाम के लिए एक बहुत ही ज़्यादा इंपॉर्टेंट क्वेश्चन है. नैक्सट अपने को कुछ स्टेटमेंट ने. सो आपने दसना भी कि स्टेटमेंट सही है. फर्स्ट स्टेटमेंट कह रही है इंडिया के अंदर जो हिमालयज ने वह सिर्फ पांच स्टेट्स के स्प्रैड ने. सो पांच स्टेट्स ने जिथे जिथे हिमालयज जाते हैं.
वेस्टर्न घाट सिर्फ पांच स्टेट्स के उपर स्प्रेड है, पुलिकाट लेक सिर्फ दो स्टेट्स के विच है। सो इन्हों तिना के जिहड़ी स्टेटमेंट सही है दैट इज ऑप्शन थ्री। सो इस क्वेश्चन का सही उत्तर है ऑप्शन बी, जिहड़ी पुलिकाट लेक है यह दो स्टेट्स के विच स्प्रेड ओवर है। सो दो स्टेट्स केड़िया केड़िया ने यह भी थोनू पता होना चाहिए, आंध्र प्रदेश ते नाल तमिलनाडु। सो यह है पुलिकाट लेक। हुण जिहड़ियां पहलियां दो स्टेटमेंट गलत ने आपां यह देख लैने कि यह गलत क्यों ने। जे वैस्टर्न घाट की गल करिए स्प्रैड होंगे छे स्टेट्स के विच। सो एक है गुजरात, दैन महाराष्ट्र, गोवा, करनाटका, केरला, तमिलनाडु। सो जे आप हिमालय की गल करते हैं तो आम तौर पर आप यही पढ़ते हैं भी पांच स्टेट्स विच स्प्रैड ओवर ने, पर जे तुसी एनसीईआरटी चकोगे क्लास 11वीं की इंडिया फिजिकल ज्योग्राफी ओदे अंदर स्पेसिफिकली लिखा होया है कि आपने ईस्टर्न हिल्स नू भी काउंट करना है। सो जिहड़े ईस्टर्न हिल्स ने वह भी हिमालयन सिस्टम का ही पार्ट ने, इसलिए सिर्फ पांच स्टेट्स के विच जिहड़े हिमालयज ने स्प्रैड नहीं करते, वह ईस्टर्न हिल भी आपने इनकलूड करना है। नैक्सट 58 क्वेश्चन, वेरी कॉमनली आस्ड क्वेश्चन, बार बार एग्जाम विच आउंदा, ईस्ट फ्लोइंग रिवर केड़िया ने, वैसट फ्लोइंग रिवर केड़िया ने। सो इनू तुसी स्टार मार्क कर लो क्योंकि बहुत ही ज़्यादा इंपॉर्टेंट क्वेश्चन है। सो गिवन फोर दे विच्चों, इन्हां चारां दे विच्चों वैसट फ्लोइंग रिवर केड़ी है। सो वैसट फ्लोइंग है सिर्फ नर्मदा। सो ऑप्शन सी इज द राइट आंसर। विच ऑफ द फॉलोइंग रिवर फ्लो फ्रॉम साउथ टू नॉर्थ, इन्हां दे विच्चों साउथ टू नॉर्थ जिहड़ी रिवर फ्लो करती है दैट इज सोन, ऑप्शन ए। नैक्सट इज इंडिया की भारत की नैशनल रिवर केड़ी है। सो नैशनल रिवर है गंगा रिवर, ऑप्शन ए। इन्हां चारां दे विच्चों यमुना की ट्रिब्यूटरी केड़ी नहीं है। सो यमुना की ट्रिब्यूटरी जिहड़ी नहीं है दैट इज गंदक, ऑप्शन डी। सो गंदक गैंगिस रिवर की ट्रिब्यूटरी है ना कि यमुना की। विच ऑफ द फॉलोइंग रिवर ऑफ इंडिया डज नॉट मेक अ डेल्टा, जिहड़ी रिवर डेल्टा नहीं बनाउंदी वह है नर्मदा, ऑप्शन बी। सो तुहानू यह भी पता होना चाहिए है सिंपल शब्दों के विच कि डेल्टा की है। जे आप ज्योग्राफी की गल करिए डेल्टा एक ऐसा ट्राइएंगुलर पीस ऑफ लैंड है जिहड़ा रिवर के माउथ उत्ते पाया जाता है। सो यह उत्थे हुंदा है जिथे जिहड़ी रिवर डिपोजिट है वह सैडीमेंट्स ने और रिवर का जिहड़ा मूँह है माउथ है उद तक फ्लो करन लग जाता है। सो यह जी जगह डेल्टा उत्थे बनता जिथे एक रिवर बाद विच जाके स्प्रेड ओवर होके किसी लेक विच मिलती है, सी विच मिलती है या फिर ओशियन विच मिलती है। नैक्सट क्वेश्चन, एन इंपॉर्टेंट रिवर ऑफ इंडियन डेजर्ट, इंडियन डेजर्ट की इंपॉर्टेंट रिवर है रिवर लूनी, ऑप्शन ए। इन्हां चारां दे विचों केड़ी रिवर है जिहड़ी इस समय एग्जिस्टेंस विच नहीं है, जिहड़ी है ही नहीं प्रेजेंट। सो वह है रिवर सरस्वती, ऑप्शन बी। Which of the following major river of India does not form a delta? So again a question repeat ho raha hai. So jehdi river delta nahi banaundi that is Narmada, option D. Famous Sambar Lake kithe situated hai? Sambar Lake hai Rajasthan state vich. Jehdi Ganga hai oh kehdiyan rivers da confluence hai te kithe bandi hai? So Ganga Bhagirathi te Alaknanda jithe mildiyan ne ਤੇ ਮਿਲਦੀਆਂ ਨੇ ਦੇਵ ਪ੍ਰਯਾਗ ਵਿੱਚ, ਉੱਥੇ ਉਹ ਕਨਫਲੂਐਂਸ ਤੋਂ ਬਗੀਰਥੀ ਤੇ ਅਲਕਨੰਦਾ ਦੇ ਜੋੜ ਤੋਂ ਗੰਗਾ ਬਣਦੀ ਹੈ। ਨੈਕਸਟ ਇਜ਼ ਮੈਚ ਦ ਫੋਲੋਇੰਗ। ਸੋ ਇੱਕ ਸਾਈਡ ਤੇ ਆਪਾਂ ਨੂੰ ਟ੍ਰਾਈਬਿਊਟਰੀਜ਼ ਦੀ ਲਿਸਟ ਹੈ, ਦੂਜੇ ਪਾਸੇ ਰਿਵਰ ਹੈ। ਸੋ ਆਪਾਂ ਨੇ ਦੱਸਣਾ ਹੈ ਕਿ ਕਿਹੜਾ ਪੇਅਰ ਸਹੀ ਮੈਚ ਹੋਇਆ ਹੋਇਆ। ਸੋ ਇਹਨਾਂ ਵਿੱਚੋਂ ਜਿਹੜਾ ਪੇਅਰ ਕਰੈਕਟਲੀ ਮੈਚਡ ਹੈ ਦੈਟ ਇਜ਼ ਥਰਡ ਵਨ, ਮਾਨਸ रिवर ब्रह्मपुत्रा दी ट्रिब्यूटरी है। सो ऑप्शन डी इज द राइट आंसर। मानस रिवर ए ब्रह्मपुत्रा रिवर दी ट्रिब्यूटरी है, मेजर मेन ट्रिब्यूटरी है ते ए फ्लो करती है असम चो। सो ए भी बहुत वारी क्वेश्चन एग्जाम विच आया है ते जिहड़ा नाम दिता गया है ए हिंदू माइथोलॉजी दे अंदर एक गॉडेस है मानसा जिहदे नाम दे बाद मानस रिवर दा नाम पिया है। ते जिहड़ी मानस रिवर है एक ट्रांसबाउंड्री रिवर है हिमालयन फुट हिल दी जिहड़ा साउथ भूटान ते इंडिया दा एरिया है। सो उत्थे एह ट्रांसबाउंड्री रिवर दी फॉर्म विच पाई जांदी है। सो तुसी दो तीन इंपॉर्टेंट फैक्ट रिगार्डिंग मानस रिवर याद रखने हैं। जीबी पंत सागर
ਇਹ ਰਿਜ਼ਰਵੇਅਰ ਹੈ ਕਿਹੜੀ ਰਿਵਰ ਉੱਤੇ ਲੋਕੇਟਿਡ ਹੈ ਸੋ ਇਹ ਲੋਕੇਟਿਡ ਹੈ ਰਿਹਾਨ ਆਪਸ਼ਨ ਦੀ ਰਿਵਰ ਲੂਨੀ ਪੁਸ਼ਕਰ ਦੇ ਨੇੜਿਓਂ ਸ਼ੁਰੂ ਹੁੰਦੀ ਹੈ ਓਰਿਜਿਨੇਟ ਹੁੰਦੀ ਹੈ ਕਿੱਥੇ ਜਾ ਕੇ ਮਿਲਦੀ ਹੈ ਡਰੇਨ ਕਿੱਥੇ ਹੁੰਦੀ ਹੈ ਸੋ ਰਿਵਰ ਲੂਨੀ ਡਰੇਨ ਹੁੰਦੀ ਹੈ ਰਨ ਆਫ ਕੱਚ ਆਪਸ਼ਨ ਏ ਨੈਕਸਟ ਇਜ਼ ਕਿਹੜੀ ਰਿਵਰ ਹੈ ਜਿਹੜੀ ਅਰੇਬੀਅਨ ਸੀ ਵਿੱਚ ਜਾ ਕੇ ਮਿਲਦੀ ਹੈ ਫਲੋਜ਼ ਇਨਟੂ ਦ ਅਰੇਬੀਅਨ ਸੀ ਸੋ ਇਹ ਵੀ ਬਹੁਤ ਵਾਰੀ ਕੁਐਸਚਨ ਕਾਮਨਲੀ ਪੁੱਛਿਆ ਜਾਂਦਾ ਹੈ ਬੇ ਆਫ ਬੰਗਾਲ ਵਿੱਚ ਮਿਲਣ ਵਾਲੀਆਂ ਰਿਵਰਸ ਤੁਹਾਨੂੰ ਅਲੱਗ ਤੋਂ ਪਤਾ ਹੋਣੀਆਂ ਚਾਹੀਦੀਆਂ ਨੇ ਅਰੇਬੀਅਨ ਸੀ ਵਿੱਚ ਮਿਲਣ ਵਾਲੀਆਂ ਅਲੱਗ ਤੋਂ ਸੋ ਇਹਦਾ ਰਾਈਟ ਆਨਸਰ ਹੈ ਆਪਸ਼ਨ ਡੀ ਨਰਮਦਾ ਤੇ ਨਰਮਦਾ ਨਾਲ ਰਿਲੇਟਡ ਆਪਾਂ ਨੇ ਇੱਕ ਪਹਿਲਾ ਕੁਐਸਚਨ ਕੀਤਾ ਹੈ ਸੋ ਉਹ ਸੀ ਕਿ ਕਿਹੜੀ ਰਿਵਰ ਡੈਲਟਾ ਨਹੀਂ ਬਣਾਉਂਦੀ ਸੋ ਉਹਦਾ ਆਨਸਰ ਵੀ ਸੀ ਨਰਮਦਾ ਸੋ ਇਸ ਤਰੀਕੇ ਦੇ ਨਾਲ ਜਦੋਂ ਕੋਈ ਵੀ ਰਿਵਰ ਦਾ ਸਪੈਸ਼ਲੀ ਨਾਮ ਰਿਪੀਟ ਹੁੰਦਾ ਹੈ ਜਦੋਂ ਵੀ ਤੁਸੀਂ ਇਸ ਤਰੀਕੇ ਨਾਲ ਐਮਸੀਕਿਊ ਸੀਰੀਜ਼ ਕਰਦੇ ਹੋ ਤਾਂ ਪੁਰਾਣੇ ਕੁਐਸਚਨ ਦੇ ਫੈਕਟ ਨੂੰ ਨਾਲ ਦੀ ਨਾਲ ਰਿਵਾਈਜ਼ ਕਰ ਲਿਆ ਕਰੋ ਕਿਉਂਕਿ ਅਦਰਵਾਈਜ਼ ਇਹ ਰਿਵਰਸ ਦੇ ਨਾਲ ਰਿਲੇਟਡ ਕੁਐਸਚਨ ਬਹੁਤ ਹੀ ਜ਼ਿਆਦਾ ਕਨਫਿਊਜ਼ਿੰਗ ਹੋ ਜਾਂਦੇ ਨੇ ਸੋ ਸਭ ਤੋਂ ਆਸਾਨ ਤਰੀਕਾ ਹੈ ਰਿਵੀਜ਼ਨ ਸੋ ਜ਼ਿਆਦਾ ਤੋਂ ਜ਼ਿਆਦਾ ਜੋਗ੍ਰਾਫੀ ਦੀ ਰਿਵੀਜ਼ਨ ਕਰਨ ਦੀ ਕੋਸ਼ਿਸ਼ ਕਰਿਆ ਕਰੋ ਉਹਦੇ ਨਾਲ ਹੀ ਤੁਹਾਨੂੰ ਫੈਕਟਸ ਕਲੀਅਰ ਹੋਣਗੇ ਯਾਦ ਰਹਿਣਗੇ ਨੈਕਸਟ ਇਜ਼ ਗੁਰੂ ਡੋਂਗਮਰ ਲੇਕ ਜਿਹਦਾ ਨਾਮ ਪਿਆ ਗੁਰੂ ਪਦਮ ਸੰਬੰਧ ਪਿੱਛੇ ਵਰਲਡ ਦੀ ਵਨ ਆਫ ਦਾ ਹਾਈਐਸਟ ਲੇਕ ਮੰਨੀ ਜਾਂਦੀ ਹੈ ਇੰਡੀਆ ਦੀ ਕਿਹੜੀ ਸਟੇਟ ਵਿੱਚ ਸਿਚੁਏਟਡ ਹੈ ਸੋ ਗੁਰੂ ਡੋਂਗਮਰ ਲੇਕ ਹੈ ਸਿੱਕਿਮ ਸਟੇਟ ਵਿੱਚ ਆਪਸ਼ਨ ਡੀ ਨੈਕਸਟ ਇਜ਼ ਗੰਦਕ ਰਿਵਰ ਕਿਹੜੇ ਰਿਵਰ ਸਿਸਟਮ ਦੇ ਨਾਲ ਐਸੋਸੀਏਟਡ ਹੈ ਸੋ ਗੰਦਕ ਰਿਵਰ ਹੈ ਆਪਸ਼ਨ ਸੀ ਗੰਗਾ ਵਿਚ ਆਫ ਦਾ ਫਾਲੋਇੰਗ ਇਜ਼ ਨਾਟ ਅ ਟ੍ਰਾਈਬਿਊਟਰੀ ਆਫ ਰਿਵਰ ਅਲਕਨੰਦਾ ਰਿਵਰ ਅਲਕਨੰਦਾ ਦੀ ਜਿਹੜੀ ਟ੍ਰਾਈਬਿਊਟਰੀ ਨਹੀਂ ਹੈ ਦੈਟ ਇਜ਼ ਆਪਸ਼ਨ ਏ ਬਿਲੰਗਨਾ ਤੇ ਬਹੁਤ ਵਾਰੀ ਐਗਜ਼ਾਮ ਵਿੱਚ ਇਹ ਵੀ ਕੁਐਸਚਨ ਆਉਂਦਾ ਕਿ ਮੰਦਾਕਨੀ ਕਿਹੜੀ ਰਿਵਰ ਦੀ ਟ੍ਰਾਈਬਿਊਟਰੀ ਹੈ ਸੋ ਮੰਦਾਕਨੀ ਅਲਕਨੰਦਾ In an area with annual rainfall of more than 200 cm and sloping hill with crop will be ideal. So, ਇਹ ਜੀ ਜਗ੍ਹਾ ਜਿੱਥੇ ਸਲਾਨਾ ਜਿਹੜੀ ਮੀਂਹ ਹੈ ਬਾਰਿਸ਼ ਹੈ ਰੇਨਫਾਲ ਹੈ ਉਹ 200 cm ਤੋਂ ਜ਼ਿਆਦਾ ਹੁੰਦੀ ਹੈ ਸਲੋਪਿੰਗ ਹਿਲਸ ਨੇ ਇਸ ਤਰੀਕੇ ਦੀਆਂ ਸੋ ਕਿਹੜੀ ਕ੍ਰੋਪ ਇਹ ਜੀ ਜਗ੍ਹਾ ਉੱਤੇ ਇਹ ਜੀ ਏਰੀਆ ਵਿੱਚ ਉਗਾਉਣੀ ਸਭ ਤੋਂ ਜ਼ਿਆਦਾ ਸਹੀ ਰਹੂਗੀ ਸੋ ਜਿਹੜੀ ਇਹ ਕੰਡੀਸ਼ਨ ਹੈ ਦੈਟ ਇਜ਼ ਪਰਫੈਕਟਲੀ ਸੂਟੇਬਲ ਟੂ ਗਰੋ ਟੀ ਆਪਸ਼ਨ ਡੀ ਨੈਕਸਟ ਇਜ਼ ਕਿਹੜੀ ਸੋਇਲ ਹੈ ਜਿਹਨੂੰ ਬਹੁਤ ਹੀ ਘੱਟ ਸਿੰਚਾਈ ਦੀ ਲੋੜ ਪੈਂਦੀ ਹੈ ਵੈਰੀ ਲਿਟਲ ਇਰੀਗੇਸ਼ਨ ਕਿਉਂਕਿ ਉਹ ਜਿਹੜੀ ਸੋਇਲ ਹੈ ਉਹ ਆਪਣੇ ਆਪ ਜਿਹੜੀ ਨਮੀ ਹੈ ਸੋਇਲ ਦੀ ਮੋਇਸਚਰ ਹੈ ਉਹਨੂੰ ਆਪਣੇ ਵਿੱਚ ਸਮਾ ਕੇ ਰੱਖਦੀ ਹੈ ਰਿਟੇਨ ਕਰਕੇ ਰੱਖਦੀ ਹੈ ਸੋ ਉਹ ਸੋਇਲ ਜਿਹਨੂੰ ਪਾਣੀ ਦੀ ਇਰੀਗੇਸ਼ਨ ਦੀ ਸਭ ਤੋਂ ਜ਼ਿਆਦਾ ਘੱਟ ਲੋੜ ਪੈਂਦੀ ਹੈ ਦੈਟ ਇਜ਼ ਬਲੈਕ ਸੋਇਲ ਤੇ ਬਲੈਕ ਸੋਇਲ ਦਾ ਇੱਕ ਹੋਰ ਨਾਮ ਹੈ ਜਿਹੜਾ ਕਾਮਨਲੀ ਐਗਜ਼ਾਮ ਵਿੱਚ ਪੁੱਛਿਆ ਜਾਂਦਾ ਹੈ ਸੋ ਬਲੈਕ ਸੋਇਲ ਇਜ਼ ਆਲਸੋ ਨੋਨ ਐਸ ਰਿਗੁਰ ਸੋਇਲ ਨੈਕਸਟ ਇਜ਼ ਮੋਨੋਕਲਚਰ ਮੋਨੋਕਲਚਰ ਕਿਸ ਤਰ੍ਹਾਂ ਦੀ ਫਾਰਮਿੰਗ ਦਾ ਫੀਚਰ ਹੈ ਸੋ ਮੋਨੋਕਲਚਰ ਯੂਜੂਲੀ ਅਪਣਾਇਆ ਜਾਂਦਾ ਹੈ ਕਮਰਸ਼ੀਅਲ ਗ੍ਰੇਨ ਫਾਰਮਿੰਗ ਵਿੱਚ ਆਪਸ਼ਨ ਏ ਟੈਂਕ ਇਰੀਗੇਸ਼ਨ ਜ਼ਿਆਦਾਤਰ ਪੈਨਸੂਲਰ ਇੰਡੀਆ ਵਿੱਚ ਹੁੰਦੀ ਹੈ ਸੋ ਟੈਂਕ ਇਰੀਗੇਸ਼ਨ ਨੂੰ ਲੈ ਕੇ ਆਪਣੇ ਕੋਲ ਤਿੰਨ ਸਟੇਟਮੈਂਟਸ ਨੇ ਵੀ ਹੈਵ ਟੂ ਟੈਲ ਕਿਹੜੀ ਸਟੇਟਮੈਂਟ ਸਹੀ ਹੈ ਵਿਦ ਰਿਗਾਰਡ ਟੂ ਟੈਂਕ ਇਰੀਗੇਸ਼ਨ ਸੋ ਪਹਿਲੀ ਚੀਜ਼ ਅੰਡੂਲੇਟਿੰਗ ਰਿਲੀਫ ਐਂਡ ਹਾਰਡ ਰੌਕ ਮੇਡ ਇਟ ਡਿਫੀਕਲਟ ਟੂ ਡਿਗ ਕੈਨਾਲ ਜਿਹੜਾ ਪੈਨਿਨਸੂਲਰ ਏਰੀਆ ਹੈ ਉਹਦੀ ਜਿਹੜੀ ਮਿੱਟੀ ਹੈ ਜ਼ਮੀਨ ਹੈ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਹਾਰਡ ਪੱਥਰ ਪਾਏ ਜਾਂਦੇ ਨੇ ਜਿਨ੍ਹਾਂ ਕਰਕੇ ਉੱਥੇ ਕੈਨਾਲਸ ਡਿੱਗ ਕਰਨੇ ਖੋਦਨੇ ਉੱਥੇ ਖੂਹ ਬਣਾਉਣੇ ਇਹ ਚੀਜ਼ਾਂ ਮੁਸ਼ਕਿਲ ਹੋ ਜਾਂਦੀਆਂ ਨੇ ਸੋ ਉੱਥੇ ਸਿੰਚਾਈ ਦਾ ਮੇਨ ਸਾਧਨ ਹੈ ਟੈਂਕ ਇਰੀਗੇਸ਼ਨ ਸੋ ਪਹਿਲੀ ਸਟੇਟਮੈਂਟ ਬਿਲਕੁਲ ਸਹੀ ਹੈ ਰਿਵਰਸ ਉੱਥੋਂ ਦੀਆਂ ਰੇਨ ਫੈਡ ਨੇ ਸਿਰਫ ਔਰ ਸਿਰਫ ਮੀਂਹ ਉੱਤੇ ਨਿਰਭਰ ਕਰਦੀਆਂ ਨੇ ਸੋ ਸੈਕਿੰਡ ਆਪਸ਼ਨ ਵੀ ਬਿਲਕੁਲ ਸਹੀ ਹੈ ਥਰਡ ਕੰਪੈਕਟ ਨੇਚਰ ਆਫ ਪਾਪੂਲੇਸ਼ਨ ਐਂਡ ਐਗਰੀਕਲਚਰਲ ਫੀਲਡ ਸੋ ਤੀਜੀ ਸਟੇਟਮੈਂਟ ਗਲਤ ਹੈ ਕਿਉਂਕਿ ਟੈਂਕ ਇਰੀਗੇਸ਼ਨ ਮੋਸਟਲੀ ਉੱਥੇ ਪ੍ਰੈਕਟਿਸ ਕੀਤੀ ਜਾਂਦੀ ਹੈ ਜਿੱਥੇ ਸਕੈਟਰਡ ਜਿਹੜੀ ਪਾਪੂਲੇਸ਼ਨ ਹੈ ਉਹ ਵਿਖਰੀ ਹੋਈ ਹੈ ਸੋ ਉਰੇ ਕੰਪੈਕਟ ਦੀ ਜਗ੍ਹਾ ਤੇ ਵਰਡ ਆਉਣਾ ਚਾਹੀਦਾ ਹੈ ਸਕੈਟਰਡ ਸੋ ਇਸੇ ਲਈ ਜਿਹੜੀ ਥਰਡ ਆਪਸ਼ਨ ਹੈ ਉਹ ਗਲਤ ਹੋ ਜਾਂਦੀ ਹੈ ਤੇ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਏ 1 ਐਂਡ 2 ਨੈਕਸਟ ਇਜ਼ ਟਰਮ ਰਿਗੁਰ ਸੋ ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੀ ਹਾਂ ਕਿਹੜੀ ਸੋਇਲ ਦਾ ਦੂਜਾ ਨਾਮ ਹੈ ਰਿਗੁਰ ਸੋ ਟਰਮ ਰਿਗੁਰ ਵਰਤੀ ਜਾਂਦੀ ਹੈ ਬਲੈਕ ਸੋਇਲ ਲਈ ਨੈਕਸਟ ਇਜ਼ ਜਿਹੜੀ ਮਿੱਟੀ ਦਾ ਪੀ ਐਚ ਲੈਵਲ 10 ਹੋਊਗਾ ਉਹ ਕਿਸ ਤਰ੍ਹਾਂ ਦੀ ਮਿੱਟੀ ਹੋਊ ਸੋ ਪੀ ਐਚ ਲੈਵਲ ਆਪਾਂ ਦੇਖਦੇ ਹਾਂ ਕੋਈ ਵੀ ਚੀਜ਼ ਐਸਿਡਿਕ ਹੈ ਜਾਂ ਫਿਰ ਉਹ ਬੇਸਿਕ ਹੈ ਉਹ ਚੀਜ਼ ਮੈਜ਼ਰ ਕਰਨ ਦੇ ਲਈ ਜਿਹੜੀ ਚੀਜ਼ ਬਿਲਕੁਲ ਸੈਂਟਰ 'ਤੇ ਆਉਂਦੀ ਹੈ 7 ਨੰਬਰ 'ਤੇ ਆਉਂਦੀ ਹੈ ਉਹਨੂੰ ਆਪਾਂ ਕਹਿੰਦੇ ਹਾਂ ਕਿ ਉਹ ਚੀਜ਼ ਹੈ ਨਿਊਟਰਲ ਨਾ ਤਾਂ ਐਸਿਡਿਕ ਹੈ ਨਾ ਉਹ ਬੇਸਿਕ ਹੈ
ਸੱਤ ਤੋਂ ਨੀਚੇ ਵਾਲੀਆਂ ਚੀਜ਼ਾਂ ਐਸਿਡਿਕ ਨੇ, ਸੱਤ ਤੋਂ ਉੱਪਰ ਵਾਲੀਆਂ ਬੇਸਿਕ ਜਾਂ ਜਿਨ੍ਹਾਂ ਨੂੰ ਐਲਕਲੀਨ ਵੀ ਆਪਾਂ ਕਹਿ ਦਿੰਦੇ ਹਾਂ। ਸੋ ਜਿਹੜੀ ਮਿੱਟੀ ਦਾ ਪੀਐਚ ਲੈਵਲ 10 ਹੈ ਉਹ ਹੋਊਗੀ ਐਲਕਲੀ ਨੇਚਰ ਦੀ, ਆਪਸ਼ਨ ਏ। ਨੈਕਸਟ ਇਜ਼ ਕਾਟਨ ਕਪਾਹ ਉਗਾਉਣ ਦੇ ਲਈ ਸਭ ਤੋਂ ਜ਼ਿਆਦਾ ਸਹੀ ਸੂਟੇਬਲ ਸੋਇਲ ਕਿਹੜੀ ਹੋਊਗੀ। ਸੋ ਕਾਟਨ ਪ੍ਰੋਡਕਸ਼ਨ ਦੇ ਲਈ ਬੈਸਟ ਸੋਇਲ ਹੈ ਰਿਗੁਰ ਜਾਂ ਜਿਹਨੂੰ ਆਪਾਂ ਕਹਿੰਦੇ ਹਾਂ ਬਲੈਕ ਸੋਇਲ। ਯੈਲੋ ਰੈਵੋਲਿਊਸ਼ਨ ਕਿਸ ਚੀਜ਼ ਨਾਲ ਰਿਲੇਟਡ ਹੈ? ਵਾਈਟ ਰੈਵੋਲਿਊਸ਼ਨ, ਯੈਲੋ, ਸੋ ਇਹ ਆਮ ਤੌਰ ਤੇ ਬਾਰ ਬਾਰ ਐਗਜ਼ਾਮ ਵਿੱਚ ਰਿਪੀਟ ਹੁੰਦੇ ਨੇ। ਸੋ ਯੈਲੋ ਰੈਵੋਲਿਊਸ਼ਨ ਹੈ ਆਇਲ ਸੀਡਸ ਦੇ ਨਾਲ ਰਿਲੇਟਡ, ਆਪਸ਼ਨ ਬੀ। ਕਿਹੜੀ ਕ੍ਰੋਪ ਹੈ ਜਿਹੜੀ ਗ੍ਰੀਨ ਰੈਵੋਲਿਊਸ਼ਨ ਦੇ ਨਾਲ ਐਸੋਸੀਏਟਡ ਹੈ? ਇਹ ਵੀ ਬਹੁਤ ਵਾਰੀ ਐਗਜ਼ਾਮ ਵਿੱਚ ਕੁਐਸਚਨ ਆਉਂਦਾ। ਸੋ ਗ੍ਰੀਨ ਰੈਵੋਲਿਊਸ਼ਨ ਦੇ ਨਾਲ ਮੇਨ ਜਿਹੜੀ ਕ੍ਰੋਪ ਹੈ ਦੈਟ ਇਜ਼ ਵੀਟ। ਮੇਜਰ ਸੋਰਸ ਕੀ ਹੈ ਇੰਡੀਆ ਦੇ ਵਿੱਚ ਸਿੰਚਾਈ ਦਾ, ਇਰੀਗੇਸ਼ਨ ਦਾ? ਸੋ ਉਹ ਹੈ ਵੈਲਸ ਤੇ ਟਿਊਬਵੈਲ। ਨੈਕਸਟ ਵੈਰੀ ਵੈਰੀ ਇੰਪੋਰਟੈਂਟ, ਜ਼ੂਮ ਕਲਟੀਵੇਸ਼ਨ ਬਾਰੇ ਵੀ ਬਹੁਤ ਵਾਰੀ ਐਗਜ਼ਾਮ 'ਚ ਆਮ ਤੌਰ 'ਤੇ ਕੁਐਸਚਨ ਦੇਖਣ ਨੂੰ ਮਿਲਦੇ ਹੈ। ਸੋ ਆਪਾਂ ਨੇ ਦੱਸਣਾ ਵੀ ਇਹਨਾਂ ਦੋਨਾਂ ਸਟੇਟਮੈਂਟ 'ਚੋਂ ਕਿਹੜੀ ਸਹੀ ਹੈ, ਜਾਂ ਫਿਰ ਦੋਨੋਂ ਸਹੀ ਨੇ, ਜਾਂ ਫਿਰ ਕੋਈ ਵੀ ਸਹੀ ਨਹੀਂ। ਸੋ ਪਹਿਲੀ ਸਟੇਟਮੈਂਟ ਦੱਸ ਰਹੀ ਹੈ ਵੀ ਜਿਹੜੀ ਜ਼ੂਮ ਕਲਟੀਵੇਸ਼ਨ ਹੈ ਇਹ ਨਾਰਥ ਈਸਟ ਸਟੇਟ ਆਫ ਇੰਡੀਆ ਦੇ ਵਿੱਚ ਅਪਣਾਈ ਜਾਂਦੀ ਹੈ। ਇਹ ਸਟੇਟਮੈਂਟ ਬਿਲਕੁਲ ਸਹੀ ਹੈ। ਦੂਜੀ ਸਟੇਟਮੈਂਟ ਕਹਿ ਰਹੀ ਹੈ ਕਿ ਇਹਦੇ ਅੰਦਰ ਏਫੋਰੈਸਟੇਸ਼ਨ ਹੁੰਦੀ ਹੈ। ਏਫੋਰੈਸਟੇਸ਼ਨ ਮਤਲਬ ਟ੍ਰੀਜ਼ ਲਗਾਏ ਜਾਂਦੇ ਨੇ। ਇਹ ਸਟੇਟਮੈਂਟ ਬਿਲਕੁਲ ਹੀ ਗਲਤ ਹੈ, ਕਿਉਂਕਿ ਜ਼ੂਮ ਕਲਟੀਵੇਸ਼ਨ ਦੇ ਅੰਦਰ ਕੀ ਕੀਤਾ ਜਾਂਦਾ ਹੈ, ਜਿਹੜੇ ਟ੍ਰੀਜ਼ ਨੇ ਉਹਨਾਂ ਨੂੰ ਕਲੀਅਰ ਕੀਤਾ ਜਾਂਦਾ ਹੈ, ਜਗ੍ਹਾ ਨੂੰ ਖਾਲੀ ਕੀਤਾ ਜਾਂਦਾ ਹੈ, ਬਰਨ ਕੀਤਾ ਜਾਂਦਾ ਹੈ, ਤੇ ਜਿਹੜਾ ਸਾਈਕਲ ਹੈ ਇਹਨੂੰ ਬਾਰ ਬਾਰ ਰਿਪੀਟ ਕੀਤਾ ਜਾਂਦਾ ਹੈ। ਸੋ ਸਿਰਫ ਪਹਿਲੀ ਸਟੇਟਮੈਂਟ ਸਹੀ ਹੈ ਤੇ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਏ। ਨੈਕਸਟ ਇਸ ਮਿਕਸਡ ਫਾਰਮਿੰਗ ਕੀ ਹੈ? ਮਿਕਸਡ ਫਾਰਮਿੰਗ ਜਦੋਂ ਆਪਾਂ ਕ੍ਰੋਪਸ ਦੇ ਨਾਲ ਐਨੀਮਲਸ ਨੂੰ ਵੀ ਰੀਅਰ ਕਰਦੇ ਹਾਂ। ਸੋ ਆਪਸ਼ਨ ਸੀ ਇਜ਼ ਦਾ ਰਾਈਟ ਆਨਸਰ। ਨੈਕਸਟ ਹੈ, ਆਮ ਤੌਰ ਤੇ ਕਿਸਾਨਾਂ ਨੂੰ ਰਿਕੁਐਸਟ ਕੀਤੀ ਜਾਂਦੀ ਹੈ, ਸੁਜੈਸਟ ਕੀਤਾ ਜਾਂਦਾ ਹੈ ਕਿ ਜਦੋਂ ਉਹਨਾਂ ਨੇ ਆਪਣੇ ਖੇਤਾਂ ਦੇ ਵਿੱਚ ਫਾਰਮਿੰਗ ਕਰਨੀ ਹੈ ਤਾਂ ਉਹ ਮਿੱਟੀ ਦੇ ਵਿੱਚ ਥੋੜ੍ਹਾ ਜਿਹਾ ਲਾਈਮ ਮਿਕਸ ਕਰਨ। ਸੋ ਇਹਦਾ ਕਾਰਨ ਕੀ ਹੈ? ਜਿਹੜਾ ਲਾਈਮ ਹੈ ਸੋਇਲ ਦੀ ਐਸਿਡਿਟੀ ਨੂੰ ਘਟਾਉਂਦਾ ਹੈ। ਸੋ ਆਪਸ਼ਨ ਬੀ ਇਜ਼ ਦਾ ਰਾਈਟ ਆਨਸਰ, ਲਾਈਮ ਡਿਕਰੀਜ਼ਿਸ ਦਾ ਐਸਿਡਿਟੀ ਆਫ ਸੋਇਲ। ਰੈੱਡ ਸੋਇਲ ਕਲਰ ਇਜ਼ ਕੌਜ਼ਡ ਬਾਈ, ਜਿਹੜੀ ਲਾਲ ਮਿੱਟੀ ਹੁੰਦੀ ਹੈ ਉਹਦਾ ਲਾਲ ਕਲਰ ਦਾ ਕੀ ਕਾਰਨ ਹੈ? ਸੋ ਉਹਦਾ ਕਾਰਨ ਹੈ ਉਸ ਮਿੱਟੀ ਵਿੱਚ ਜ਼ਿਆਦਾ ਆਇਰਨ ਕੰਪਾਊਂਡ ਦਾ ਹੋਣਾ। ਸੋ ਆਪਸ਼ਨ ਸੀ। ਇਨ ਸੋਇਲ ਵਾਟਰ ਦੈਟ ਇਜ਼ ਰੈਡੀਲੀ ਅਵੇਲੇਬਲ ਟੂ ਪਲਾਂਟ ਰੂਟ, ਮਿੱਟੀ ਦੇ ਵਿੱਚ ਪਾਣੀ ਜਿਹੜਾ ਪਲਾਂਟ ਰੂਟਸ ਤੱਕ ਪਹੁੰਚਦਾ ਹੈ, ਅਵੇਲੇਬਲ ਹੁੰਦਾ ਹੈ, ਉਹ ਪਾਣੀ ਨੂੰ ਆਪਾਂ ਕਹਿੰਦੇ ਹਾਂ ਕੈਪੀਲਰੀ ਵਾਟਰ, ਆਪਸ਼ਨ ਬੀ। ਟੈਂਕ ਇਰੀਗੇਸ਼ਨ ਦੁਬਾਰਾ, ਪਹਿਲਾਂ ਆਪਾਂ ਨੇ ਪੜ੍ਹਿਆ ਸੀ ਪੈਨਿਨਸੂਲਰ, ਉੱਥੇ ਵਰਡ ਲਿਖਿਆ ਹੋਇਆ ਸੀ, ਸੋ ਉਰੇ ਲਿਖਿਆ ਹੋਇਆ ਹੁਣ ਸਾਊਥ ਸੈਂਟਰਲ ਪਾਰਟਸ ਆਫ ਇੰਡੀਆ। ਸੋ ਜਿਹੜਾ ਟੈਂਕ ਇਰੀਗੇਸ਼ਨ ਹੋ ਗਿਆ, ਜ਼ੂਮ ਕਲਟੀਵੇਸ਼ਨ, ਇਹ ਬਹੁਤ ਹੀ ਜ਼ਿਆਦਾ ਰੈਪੀਟੇਟਿਵ ਕੁਐਸਚਨ ਨੇ। ਸੋ ਇਹਨਾਂ ਉੱਤੇ ਤੁਸੀਂ ਸਪੈਸ਼ਲ ਮੇਜਰ ਫੋਕਸ ਕਰਨਾ। ਟੈਂਕ ਇਰੀਗੇਸ਼ਨ ਇਜ਼ ਕਾਮਨਲੀ ਫਾਊਂਡ ਇਨ ਸਾਊਥ ਸੈਂਟਰਲ ਪਾਰਟਸ ਆਫ ਇੰਡੀਆ। ਸੋ ਜਿਹੜੇ ਤਮਿਲਨਾਡੂ ਵਗੈਰਾ ਇੱਦਾਂ ਦੀ ਸਟੇਟਸ ਨੇ, ਉਰੇ ਆਮ ਤੌਰ 'ਤੇ ਟੈਂਕ ਇਰੀਗੇਸ਼ਨ ਹੀ ਹੁੰਦੀ ਹੈ। ਰੀਜ਼ਨ ਕੀ ਹੋ ਸਕਦੇ ਨੇ? ਸੋ ਪਹਿਲਾ, ਇਨਸਫੀਸ਼ੀਐਂਟ ਸ਼ੈਲੋ ਗਰਾਊਂਡ ਵਾਟਰ। ਦੂਜਾ, ਰੌਕੀ ਪਲੈਟਿਊ ਵਿਦ ਇੰਪਰਵੀਅਸ ਸਰਫੇਸ ਡਿਪਰੈਸ਼ਨ। ਤੀਜਾ, ਅੰਡੂਲੇਟਿੰਗ ਟੈਰੇਨ ਹੈਲਪਸ ਇਨ ਅਕਿਊਮੂਲੇਸ਼ਨ ਆਫ ਰੇਨ ਵਾਟਰ ਇਨ ਡਿਪਰੈਸ਼ਨ ਔਰ ਮੈਨ ਮੇਡ ਟੈਂਕ। ਸੋ ਇਹਦਾ ਜਿਹੜਾ ਸਿੱਧਾ ਸਿੱਧਾ ਰੀਜ਼ਨ ਹੈ ਉਹ ਹੈ ਗਰਾਊਂਡ ਲੈਵਲ ਦੇ ਉੱਤੇ ਘੱਟ ਪਾਣੀ ਦਾ ਹੋਣਾ। ਸੋ ਇਹਨਾਂ ਸਟੇਟਮੈਂਟ ਦੇ ਵਿੱਚੋਂ ਜਿਹੜੀ ਸਟੇਟਮੈਂਟ ਸਹੀ ਹੈ ਦੈਟ ਇਜ਼ ਆਪਸ਼ਨ 1 ਓਨਲੀ। ਜਿਹੜੇ ਵੀ ਸੈਮੀ ਏਰਿਡ ਟ੍ਰੋਪੀਕਲ ਰੀਜਨਸ ਨੇ ਇੰਡੀਆ ਦੇ, ਉੱਥੇ ਟੈਂਕਸ ਤਾਂ ਹੀ ਕੰਸਟਰਕਟ ਕੀਤੇ ਜਾਂਦੇ ਨੇ ਸਿੰਚਾਈ ਦੇ ਲਈ, ਕਿਉਂਕਿ ਮੇਨਲੀ ਜਿਹੜਾ ਸਾਊਥ ਅਤੇ ਸੈਂਟਰਲ ਪਾਰਟ ਹੈ ਜਾਂ ਪੈਨਸੂਲਰ ਇੰਡੀਆ ਵਾਲਾ ਪਾਰਟ ਹੈ, ਉੱਥੇ ਡੂੰਘਾ ਨੀਚੇ ਗਰਾਊਂਡ ਵਾਟਰ ਨਹੀਂ ਹੈ। ਉੱਥੇ ਮੈਂ ਤੁਹਾਨੂੰ ਪਹਿਲਾਂ ਕੁਐਸਚਨ ਦੱਸਿਆ ਸੀ ਕਿ ਬਹੁਤ ਹੀ ਜ਼ਿਆਦਾ ਹਾਰਡ ਰੌਕਸ ਨੇ ਜਿਨ੍ਹਾਂ ਕਰਕੇ ਆਪਾਂ ਵੈਲਸ ਵਗੈਰਾ ਡਿੱਗ ਨਹੀਂ ਕਰ ਸਕਦੇ। ਸੋ ਆਪਾਂ ਨੇ ਕੋਲ ਕੋਈ ਵੀ ਉੱਥੇ ਆਪਸ਼ਨ ਨਹੀਂ ਹੈ ਗਰਾਊਂਡ ਵਾਟਰ ਨੂੰ ਲੈ ਕੇ ਆਉਣ ਦੀ। ਸੋ ਇਸੇ ਲਈ ਉੱਥੇ ਟੈਂਕ ਇਰੀਗੇਸ਼ਨ ਅਡੋਪਟ ਕੀਤੀ ਜਾਂਦੀ ਹੈ। ਨੈਕਸਟ ਇਜ਼ ਪ੍ਰੈਕਟਿਸ ਆਫ ਗਰੋਇੰਗ ਅ ਸੀਰੀਜ਼ ਆਫ ਡਿਸਿਮਿਲਰ ਡਿਫਰੈਂਟ ਕਾਇੰਡ ਆਫ ਕ੍ਰੋਪ ਇਨ ਸੇਮ ਏਰੀਆ ਇਨ ਸਿਕੁਐਂਸ਼ੀਅਲ ਸੀਜ਼ਨ। ਸੋ ਅਲੱਗ ਅਲੱਗ ਸੀਜ਼ਨ ਦੇ ਵਿੱਚ ਅਲੱਗ ਅਲੱਗ ਤਰ੍ਹਾਂ ਦੀਆਂ ਕ੍ਰੋਪਸ ਜਦੋਂ ਉਗਾਈਆਂ ਜਾਂਦੀਆਂ ਨੇ ਇੱਕੋ ਹੀ ਏਰੀਆ ਉੱਤੇ, ਤਾਂ ਉਸ ਪ੍ਰੈਕਟਿਸ ਨੂੰ ਕੀ ਕਹਿੰਦੇ ਹਾਂ? ਸੋ ਉਸ ਪ੍ਰੈਕਟਿਸ ਨੂੰ ਨਾਮ ਦਿੱਤਾ ਗਿਆ ਕ੍ਰੋਪ ਰੋਟੇਸ਼ਨ ਦਾ, ਆਪਸ਼ਨ ਡੀ। ਇਹਦੇ ਨਾਲ ਕੀ ਹੈ, ਜੇ ਇੱਕ ਕ੍ਰੋਪ ਜ਼ਿਆਦਾ ਨਿਊਟ੍ਰੀਐਂਟਸ ਐਬਜ਼ੋਰਬ ਕਰ ਲਏ ਤਾਂ ਆਪਾਂ ਅਗਲੀ ਕ੍ਰੋਪ ਉਸ ਤਰ੍ਹਾਂ ਦੀ ਲਗਾਵਾਂਗੇ ਜਿਹੜੀ ਦੁਬਾਰਾ ਤੋਂ ਸੋਇਲ ਦੇ ਵਿੱਚ ਨਿਊਟ੍ਰੀਐਂਟਸ ਨੂੰ ਪਾ ਦੇਵੇ। ਸੋ ਇਹ ਕ੍ਰੋਪ ਰੋਟੇਸ਼ਨ ਕੀਤੀ ਜਾਂਦੀ ਹੈ ਸੋ ਦੈਟ ਸੋਇਲ ਦੀ ਜਿਹੜੀ ਫਰਟੀਲਿਟੀ ਹੈ
ਉਹ ਅਲੱਗ ਅਲੱਗ ਤਰ੍ਹਾਂ ਦੀ ਕ੍ਰੌਪਸ ਦੇ ਨਾਲ ਮੇਨਟੇਨ ਰਹੇ। ਨੈਕਸਟ ਇਜ਼ ਡਿਪੈਂਡਿੰਗ ਔਨ ਦ ਏਰੀਆ ਇਨ ਸਾਊਥ ਏਸ਼ੀਅਨ ਰੀਜਨ ਖਾਰਿਫ ਕ੍ਰੌਪ ਆਰ ਕਲਟੀਵੇਟਿਡ ਐਂਡ ਹਾਰਵੈਸਟਿਡ। ਸਾਊਥ ਏਸ਼ੀਅਨ ਰੀਜਨ ਦੇ ਵਿੱਚ ਜਿਹੜੀ ਖਾਰਿਫ ਕ੍ਰੌਪਸ ਨੇ ਕਦੋਂ ਕਲਟੀਵੇਟ ਕੀਤੀਆਂ ਜਾਂਦੀਆਂ ਨੇ, ਕਦੋਂ ਹਾਰਵੈਸਟ, ਸੋ ਲਗਾਈਆਂ ਜਾਂਦੀਆਂ ਨੇ ਅਪ੍ਰੈਲ ਤੇ ਹਾਰਵੈਸਟਿੰਗ ਹੁੰਦੀ ਹੈ ਅਕਤੂਬਰ। ਆਪਸ਼ਨ ਏ ਇਜ਼ ਦ ਰਾਈਟ ਆਨਸਰ। ਜੇ ਆਪਾਂ ਪੂਰੇ ਵਰਲਡ ਦੀ ਗੱਲ ਕਰੀਏ ਤਾਂ ਲਾਰਜੈਸਟ ਏਰੀਆ ਰਾਈਸ ਕਲਟੀਵੇਸ਼ਨ ਦੇ ਅੰਦਰ ਕਿਹੜੀ ਕੰਟਰੀ ਦਾ ਹੈ, ਸੋ ਦੈਟ ਇਜ਼ ਇੰਡੀਆ। ਆਪਸ਼ਨ ਬੀ। ਪੂਸਾ ਸਿੰਧੂ ਗੰਗਾ ਕਿਸ ਚੀਜ਼ ਦੀ ਵਰਾਇਟੀ ਹੈ? ਆਮ ਤੌਰ ਤੇ ਜਿਹੜੀਆਂ ਵਰਾਇਟੀਜ਼ ਨੇ ਜਾਂ ਜੈਨੈਟਿਕਲੀ ਮੋਡੀਫਾਈਡ ਵਰਾਇਟੀਜ਼ ਨੇ ਜਾਂ ਇਸ ਤਰ੍ਹਾਂ ਦੀਆਂ ਵਰਾਇਟੀਜ਼ ਨੇ, ਕੋਈ ਐਚ ਵਾਈ ਵੀ ਸੀਡ ਦੀ ਵਰਾਇਟੀ, ਐਗਜ਼ਾਮ ਦੇ ਵਿੱਚ ਇੱਕ ਅੱਧਾ ਕੁਐਸਚਨ ਐਵੇਂ ਦਾ ਦੇਖਣ ਨੂੰ ਮਿਲਦਾ ਹੀ ਮਿਲਦਾ। ਸੋ ਪੂਸਾ ਸਿੰਧੂ ਗੰਗਾ ਵਰਾਇਟੀ ਹੈ ਵੀਟ ਦੀ। ਆਪਸ਼ਨ ਏ। ਵਿਚ ਆਫ ਦ ਫੋਲੋਇੰਗ ਗ੍ਰੀਨ ਮੈਨਿਓਰ ਕ੍ਰੋਪ ਕੰਟੇਨ ਹਾਈਐਸਟ ਅਮਾਊਂਟ ਆਫ ਨਾਈਟ੍ਰੋਜਨ। ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਨਾਈਟ੍ਰੋਜਨ ਦੀ ਮਾਤਰਾ ਹੈ ਡਾਇੰਚਾ ਵਿੱਚ। ਆਪਸ਼ਨ ਏ ਗੋਲਡਨ ਰਾਈਸ। ਇਹਦੇ ਵਿੱਚ ਕਿਹੜਾ ਵਿਟਾਮਿਨ ਸਭ ਤੋਂ ਜ਼ਿਆਦਾ ਪਾਇਆ ਜਾਂਦਾ ਹੈ? ਸੋ ਗੋਲਡਨ ਰਾਈਸ ਵਿੱਚ ਹੁੰਦਾ ਹੈ ਵਿਟਾਮਿਨ ਏ। ਲੇਟਰੇਟ ਸੋਇਲ ਕਿਹੜੀ ਜਗ੍ਹਾ ਵਿੱਚ ਆਮ ਤੌਰ ਤੇ ਪਾਈ ਜਾਂਦੀ ਹੈ? ਸੋ ਮੋਸਟਲੀ ਫਾਊਂਡ ਹੁੰਦੀਆਂ ਨੇ ਕਰਨਾਟਕਾ। ਆਪਸ਼ਨ ਏ ਗ੍ਰੀਨ ਰੈਵੋਲਿਊਸ਼ਨ ਦਾ ਮਤਲਬ ਕੀ ਹੈ? ਗ੍ਰੀਨ ਰੈਵੋਲਿਊਸ਼ਨ ਦਾ ਮਤਲਬ ਹੈ ਇਸ ਤਰੀਕੇ ਦੇ ਹਾਈ ਯੀਲਡ ਵਾਲੇ ਪ੍ਰੋਗਰਾਮਸ ਲੈ ਕੇ ਆਓ, ਸੀਡਸ ਲੈ ਕੇ ਆਓ, ਇਸ ਤਰ੍ਹਾਂ ਦੇ ਤਰੀਕੇ ਅਪਣਾਓ ਜਿਹਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਪ੍ਰੋਡਕਸ਼ਨ ਹੈ ਉਹ ਸਹੀ ਇਫੈਕਟਿਵ ਵੇ ਦੇ ਨਾਲ ਹੋ ਸਕੇ। ਸੋ ਹਾਈ ਯੀਲਡ ਵਰਾਇਟੀ ਪ੍ਰੋਗਰਾਮ। ਇਹਨਾਂ ਚਾਰਾਂ ਦੇ ਵਿੱਚੋਂ ਖਾਰਿਫ ਕ੍ਰੌਪ ਕਿਹੜੀ ਨਹੀਂ ਹੈ? ਸੋ ਖਾਰਿਫ ਕ੍ਰੌਪ ਜਿਹੜੀ ਨਹੀਂ ਹੈ ਦੈਟ ਇਜ਼ ਮਸੂਰ। ਆਪਸ਼ਨ ਸੀ। ਵਿਚ ਆਫ ਦ ਫੋਲੋਇੰਗ ਇਜ਼ ਅ ਖਾਰਿਫ ਕ੍ਰੌਪ। ਸੋ ਹੁਣ ਆ ਗਿਆ ਕਿ ਖਾਰਿਫ ਕ੍ਰੌਪ ਕਿਹੜੀ ਹੈ। ਸੋ ਇਹ ਤਿੰਨੋਂ ਹੀ ਖਾਰਿਫ ਕ੍ਰੌਪਸ ਨੇ, ਮੰਡੂਆ, ਪੈਡੀ, ਜੰਗੋਰਾ। ਆਪਸ਼ਨ ਡੀ ਇਹਦਾ ਰਾਈਟ ਆਨਸਰ ਹੈ। ਨੈਕਸਟ ਜੀ ਬੀ ਪੰਤ ਯੂਨੀਵਰਸਿਟੀ ਆਫ ਐਗਰੀਕਲਚਰ ਐਂਡ ਟੈਕਨੋਲੋਜੀ, ਇਹਦਾ ਨਾਮ ਰੱਖਿਆ ਗਿਆ ਸੀ ਗੋਬਿੰਦ ਬੱਲਭ ਪੰਤ ਜੀ ਦੀ ਮੈਮਰੀ ਦੇ ਵਿੱਚ, ਕਿਹੜੇ ਸਾਲ ਵਿੱਚ? ਸੋ ਦੈਟ ਇਜ਼ 1960 AD। ਸੈਲਫ ਮਲਚਿੰਗ ਸੋਇਲ ਕਿਹੜੀ ਮਿੱਟੀ ਨੂੰ ਕਿਹਾ ਜਾਂਦਾ ਹੈ? ਸੈਲਫ ਮਲਚਿੰਗ ਸੋਇਲ ਕਿਹਾ ਜਾਂਦਾ ਹੈ ਬਲੈਕ ਸੋਇਲ ਨੂੰ, ਜਿਹਨੂੰ ਆਪਾਂ ਰਿਗੁਰ ਸੋਇਲ ਵੀ ਕਹਿੰਦੇ ਹਾਂ। ਸੈਲਫ ਮਲਚਿੰਗ ਸੋਇਲ ਦਾ ਮਤਲਬ ਕੀ ਹੈ? ਸੋ ਇਹੋ ਸੋਇਲ ਜਿਹੜੀ ਆਪਣੇ ਆਪ ਨੂੰ, ਜਿਹੜੀ ਸਰਫੇਸ ਲੇਅਰ ਹੈ ਉਹਦੇ ਨਾਲ ਮਿਕਸ ਕਰ ਲੈਂਦੀ ਹੈ, ਤੇ ਨਾਲ ਹੀ ਜਿੰਨੇ ਵੀ ਡੀਪ ਕ੍ਰੈਕਸ ਹੁੰਦੇ ਨੇ ਗਰਾਊਂਡ ਦੇ ਵਿੱਚ, ਕੋਈ ਵੀ ਫਾਰਮਿੰਗ ਡੀਪ ਕ੍ਰੈਕਸ ਹੁੰਦੇ ਨੇ, ਉਹਨਾਂ ਨੂੰ ਸਵੈਲ ਕਰ ਲੈਂਦੀ ਹੈ, ਉਹਨਾਂ ਦੇ ਉੱਤੇ ਢੱਕ ਲੈਂਦੀ ਹੈ, ਉਹਨਾਂ ਨੂੰ ਮਲਚ ਕਰ ਲੈਂਦੀ ਹੈ। ਸੋ ਇਸੇ ਲਈ ਇਹਦਾ ਨਾਮ ਦਿੱਤਾ ਗਿਆ ਹੈ ਸੈਲਫ ਮਲਚਿੰਗ ਸੋਇਲ। ਸੋ ਆਪ ਹੀ ਜਿਹੜੀ ਇਹ ਸੋਇਲ ਹੈ ਇੱਕ ਪੂਰੀ ਤਰ੍ਹਾਂ ਨਾਲ ਪ੍ਰੋਟੈਕਟਿਵ ਲੇਅਰ ਕ੍ਰੀਏਟ ਕਰ ਲੈਂਦੀ ਹੈ। ਨੈਕਸਟ ਇਜ਼ 103rd ਕੁਐਸਚਨ। ਕਰੈਕਟ ਸੀਕੁਐਂਸ ਦੱਸ ਆਪਣੇ ਨੌਰਥ ਟੂ ਸਾਊਥ ਟਾਈਗਰ ਰਿਜ਼ਰਵ ਦਾ। ਸੋ ਇਹਦਾ ਰਾਈਟ ਆਨਸਰ ਹੈ ਆਪਸ਼ਨ ਏ। ਸਭ ਤੋਂ ਪਹਿਲਾਂ ਆਉਂਦੀ ਹੈ ਦੁਧਵਾ, ਦੈਨ ਕਾਨਾ, ਇੰਦਰਾਵਤੀ, ਬਾਂਦੀਪੁਰ। ਸੋ ਹੁਣ ਆਪਾਂ ਇਹ ਦੇਖ ਲੈਂਦੇ ਹਾਂ ਕਿ ਜਿਹੜੀਆਂ ਇਹ ਟਾਈਗਰ ਰਿਜ਼ਰਵਸ ਨੇ ਕਿਹੜੀ ਕਿਹੜੀ ਸਟੇਟ ਵਿੱਚ ਆਉਂਦੀਆਂ ਨੇ। ਸੋ ਸਟੇਟ ਦਾ ਨਾਮ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਦੁਧਵਾ UP, ਕਾਨਹਾ MP, ਦੈਨ ਇੰਦਰਾਵਤੀ ਛੱਤੀਸਗੜ੍ਹ, ਐਂਡ ਲਾਸਟ ਬਾਂਦੀਪੁਰ ਕਰਨਾਟਕਾ। ਨੈਕਸਟ ਕਮ ਅਨਦਰ ਇੰਪੋਰਟੈਂਟ ਕੁਐਸਚਨ, ਵੈਰੀ ਰੈਪੀਟੇਟਿਵ ਕੁਐਸਚਨ। ਜਿਮ ਕੋਰਬੇਟ ਨੈਸ਼ਨਲ ਪਾਰਕ ਬਾਰੇ ਤਿੰਨ ਸਟੇਟਮੈਂਟ ਨੇ, ਸੋ ਵੀ ਹੈਵ ਟੂ ਟੈਲ ਕਿ ਕਿਹੜੀ ਸਟੇਟਮੈਂਟ ਸਹੀ ਹੈ। ਪਹਿਲੀ ਸਟੇਟਮੈਂਟ ਕਹਿ ਰਹੀ ਹੈ ਕਿ ਇੰਡੀਆ ਦਾ ਸਭ ਤੋਂ ਪੁਰਾਣਾ ਓਲਡੈਸਟ ਨੈਸ਼ਨਲ ਪਾਰਕ ਹੈ ਜਿਮ ਕੋਰਬੇਟ ਨੈਸ਼ਨਲ ਪਾਰਕ। ਦੂਜੀ ਸਟੇਟਮੈਂਟ ਕਹਿ ਰਹੀ ਹੈ ਪ੍ਰੋਜੈਕਟ ਟਾਈਗਰ ਦੇ ਅੰਦਰ 1973 ਦੇ ਵਿੱਚ 9 ਟਾਈਗਰ ਰਿਜ਼ਰਵ ਕ੍ਰੀਏਟ ਕੀਤੀਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਟਾਈਗਰ ਰਿਜ਼ਰਵ ਇਹ ਹੈ। ਥਰਡ ਸਟੇਟਮੈਂਟ ਕਹਿ ਰਹੀ ਹੈ ਕਿ ਪਹਿਲਾਂ ਇਹਦਾ ਸਟਾਰਟਿੰਗ ਵਿੱਚ ਨਾਮ, ਇਨੀਸ਼ੀਅਲੀ ਨਾਮ ਸੀ ਹੈਲੇ ਨੈਸ਼ਨਲ ਪਾਰਕ। ਸੋ ਇਹ ਤਿੰਨੋਂ ਸਟੇਟਮੈਂਟ ਬਿਲਕੁਲ ਕਰੈਕਟ ਹੈ, ਤੇ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਬੀ, ਆਲ ਆਫ ਦੀਸ। ਨੈਕਸਟ ਇਹਨਾਂ ਸਾਰੀਆਂ ਫੋਰੈਸਟ ਟਾਈਪ ਦੇ ਵਿੱਚੋਂ ਸਭ ਤੋਂ ਜ਼ਿਆਦਾ ਇੰਡੀਆ ਦਾ ਏਰੀਆ ਕਿਸ ਤਰ੍ਹਾਂ ਦੀ ਫੋਰੈਸਟ ਟਾਈਪ ਨੇ ਆਕੂਪਾਈ ਕੀਤਾ ਹੋਇਆ? ਸੋ ਇਹਦਾ ਰਾਈਟ ਆਨਸਰ ਹੈ ਆਪਸ਼ਨ ਬੀ, ਸਭ ਤੋਂ ਜ਼ਿਆਦਾ ਏਰੀਆ ਇੰਡੀਆ ਦੇ ਅੰਦਰ ਟ੍ਰੋਪੀਕਲ ਮੋਇਸਟ ਡੈਸੀਡਸ ਫੋਰੈਸਟ ਵਾਲਾ। ਨੈਕਸਟ ਇਜ਼ ਵਿਚ ਆਫ ਦ ਫੋਲੋਇੰਗ ਨੈਸ਼ਨਲ ਪਾਰਕ ਇਜ਼ ਲੋਕੇਟਡ ਨੀਅਰ ਚਮੋਲੀ। ਸੋ ਚਮੋਲੀ ਦੇ ਨੇੜੇ ਜਿਹੜਾ ਨੈਸ਼ਨਲ ਪਾਰਕ ਹੈ ਦੈਟ ਇਜ਼ ਨੰਦਾ ਦੇਵੀ ਨੈਸ਼ਨਲ ਪਾਰਕ। ਆਪਸ਼ਨ ਡੀ। ਜੇ ਆਪਾਂ ਟੋਟਲ ਲੈਂਡ ਏਰੀਆ ਦੀ ਗੱਲ ਕਰੀਏ ਤਾਂ ਟੋਟਲ ਲੈਂਡ ਏਰੀਆ ਦੇ ਕੰਪੈਰੇਟਿਵਲੀ ਲਾਰਜੈਸਟ ਫੋਰੈਸਟ ਏਰੀਆ ਕਿਹੜੀ ਸਟੇਟ ਵਿੱਚ ਹੈ? ਸੋ ਦੈਟ ਇਜ਼ ਆਪਸ਼ਨ ਏ, ਮਿਜ਼ੋਰਮ। ਨੈਕਸਟ ਇੱਕ ਸਾਈਡ ਤੇ ਆਪਣੇ ਕੋਲ ਪਲੇਸਿਸ ਨੇ, ਦੂਜੇ ਸਾਈਡ ਤੇ ਉਹਨਾਂ ਜਗ੍ਹਾ ਦੇ ਵਿੱਚ
नॉर्मली किस तरह की वेजिटेशन टाइप है वह दसी हुई है। सो आपां ने इन्हां नूं करैक्टली मैच करना है। सो सब तो पहला है वैसटर्न घाट। वैसटर्न घाट विच ट्रॉपिकल एवरग्रीन टाइप की वैजिटेशन है। हिमाचल प्रदेश विच हिमालयन मॉइस्ट फॉरैसट। दैन हरियाणा ते पंजाब, उरे है ट्रॉपिकल थॉर्नी। ते लास्ट है छोटा नागपुर प्लेट्यू, सो उरे है ट्रॉपिकल मॉइस्ट डेसीडियस। राइट आंसर इज ऑप्शन ए 2341। ਕਿਹੜੀ ਜਗ੍ਹਾ ਨੂੰ ਵੈਲੀ ਆਫ ਫਲਾਵਰਸ ਕਿਹਾ ਜਾਂਦਾ ਹੈ? ਸੋ ਵੈਲੀ ਆਫ ਫਲਾਵਰਸ ਲੋਕੇਟਿਡ ਹੈ ਗੜਵਾਲ ਹਿਮਾਲਿਆ ਵਿੱਚ। ਲਿਟੋਰਲ ਐਂਡ ਸਵੈਂਪ ਫੋਰੈਸਟ ਕਿੱਥੇ ਨਹੀਂ ਪਾਏ ਜਾਂਦੇ? ਸੋ ਜਿਹੜੇ ਇਹ ਫੋਰੈਸਟ ਨੇ ਇਹ ਵੈਸਟਰਨ ਘਾਟ ਵਿੱਚ ਨਹੀਂ ਪਾਏ ਜਾਂਦੇ। ਆਪਸ਼ਨ ਡੀ ਇਜ਼ ਦ ਰਾਈਟ ਆਨਸਰ। ਬਾਕੀ ਇਹ ਤਿੰਨੋਂ ਜਗ੍ਹਾ ਉੱਤੇ ਪਾਏ ਜਾਂਦੇ ਹਨ। ਬਲੈਕਬਕ ਨੈਸ਼ਨਲ ਪਾਰਕ ਕਿਹੜੀ ਸਟੇਟ ਵਿੱਚ ਹੈ? ਵੈਰੀ ਇੰਪੋਰਟੈਂਟ। ਸੋ ਦਿਸ ਇਜ਼ ਸਿਚੁਏਟਡ ਇਨ ਦ ਸਟੇਟ ਆਫ ਗੁਜਰਾਤ। ਆਪਸ਼ਨ ਸੀ। ਝਾਰਖੰਡ ਸਟੇਟ ਵਿੱਚ ਫੋਰੈਸਟ ਨੂੰ ਕੈਟੇਗਰਾਈਜ਼ ਕੀਤਾ ਗਿਆ ਰਿਜ਼ਰਵ ਫੋਰੈਸਟ। ਰਿਜ਼ਰਵ ਫੋਰੈਸਟ ਦਾ ਮਤਲਬ ਕੀ ਹੈ? ਸੋ ਇਹ ਕੁਐਸਚਨ ਵੀ ਬਹੁਤ ਵਾਰ ਐਗਜ਼ਾਮ ਵਿੱਚ ਆਇਆ ਹੈ। ਸੋ ਸਪੈਸ਼ਲੀ ਜਿਹੜੇ ਸਟੂਡੈਂਟ ਕੋਆਪਰੇਟਿਵ ਇੰਸਪੈਕਟਰ ਦੀ ਤਿਆਰੀ ਕਰ ਰਹੇ ਨੇ ਉਹ ਇਸ ਤਰ੍ਹਾਂ ਦੇ ਕੁਐਸਚਨ ਉੱਤੇ ਜ਼ਰੂਰ ਫੋਕਸ ਦੇਣ। ਰਿਜ਼ਰਵ ਫੋਰੈਸਟ ਉਹ ਫੋਰੈਸਟ ਹੈ ਜਿੱਥੇ ਹਰ ਤਰ੍ਹਾਂ ਦੀ ਐਕਟੀਵਿਟੀ ਰੋਕੀ ਗਈ ਹੈ, ਪ੍ਰੋਹਿਬਿਟ ਕੀਤੀ ਗਈ ਹੈ ਜਦੋਂ ਤੱਕ ਉਹਨਾਂ ਨੂੰ ਪਰਮਿਸ਼ਨ ਨਾ ਮਿਲੇ। ਸੋ ਪ੍ਰੋਹਿਬਿਟ ਆਲ ਐਕਟੀਵਿਟੀ ਅਨਲੈਸ ਪਰਮਿਟਿਡ। ਨੈਕਸਟ ਇੱਕ ਸਾਈਡ ਤੇ ਟ੍ਰਾਈਬਸ ਨੇ, ਦੂਜੇ ਸਾਈਡ ਤੇ ਹੈ ਸਟੇਟ। ਸੋ ਇਹ ਆਦੀਵਾਸੀ ਦੀ ਕੈਟੇਗਰੀਜ਼ ਨੇ, ਟ੍ਰਾਈਬਲ ਦੱਸੇ ਹੋਏ ਨੇ। ਦੂਜੀ ਸਾਈਡ ਤੇ ਵੀ ਕਿਹੜੀ ਟ੍ਰਾਈਬ ਕਿਹੜੀ ਸਟੇਟ ਵਿੱਚ ਪਾਈ ਜਾਂਦੀ ਹੈ? ਸੋ ਆਪਾਂ ਨੇ ਇਹਨਾਂ ਨੂੰ ਕਰੈਕਟਲੀ ਮੈਚ ਕਰਨਾ ਹੈ ਲਿਸਟ ਨੂੰ। ਆਪਸ਼ਨ ਏ ਹੈ ਉਰਾਓਂ। ਸੋ ਉਰਾਓਂ ਨੇ ਝਾਰਖੰਡ ਸਟੇਟ ਵਿੱਚ। ਦੈਨ ਖੌਂਡ ਪਾਏ ਜਾਂਦੇ ਨੇ ਓਡੀਸ਼ਾ। ਛੇਂਚੂ ਪਾਏ ਜਾਂਦੇ ਨੇ ਕੇਰਲਾ। ਐਂਡ ਲਾਸਟ ਟੋਡਾਈ ਗੁਜਰਾਤ। ਸੋ ਆਪਸ਼ਨ ਏ ਇਜ਼ ਦ ਰਾਈਟ ਆਨਸਰ। ਨੈਕਸਟ ਹੈ ਕਿਹੜੇ ਆਈਲੈਂਡ ਉੱਤੇ ਜਿਹੜੇ ਨੈਗਰੀਟੋ ਟ੍ਰਾਈਬ ਆ ਉਹਨਾਂ ਨੂੰ ਔਨਜੇਲਾਈਫ ਕਿਹਾ ਜਾਂਦਾ ਹੈ? ਸੋ ਰਾਈਟ ਆਨਸਰ ਹੈ ਆਪਸ਼ਨ ਬੀ ਲਿਟਲ ਅੰਡੇਮਾਨ। ਪਾਪੂਲੇਸ਼ਨ ਡਿਵੀਡੈਂਟ ਜਾਂ ਫਿਰ ਡੈਮੋਗ੍ਰਾਫਿਕ ਡਿਵੀਡੈਂਟ ਕਿਸ ਚੀਜ਼ ਨੂੰ ਕਿਹਾ ਜਾਂਦਾ ਹੈ? ਸੋ ਇਹੋ ਜਿਹੀ ਪਾਪੂਲੇਸ਼ਨ ਜਿਹਦੇ ਤੋਂ ਆਪਾਂ ਨੂੰ ਜ਼ਿਆਦਾ ਪ੍ਰੋਡਕਟੀਵਿਟੀ ਆਵੇ, ਜਦੋਂ ਲਾਈਫ ਡੈਥ ਦੇ ਬਰਡ ਘੱਟ ਜਾਂਦੀਆਂ ਨੇ। ਸੋ ਏਜ ਸਟਰਕਚਰ ਵਿੱਚ ਜਦੋਂ ਕਾਰਨਾਂ ਕੁਝ ਕਾਰਨਾਂ ਦੇ ਨਾਲ ਇਕਨੋਮਿਕ ਗਰੋਥ ਵਿੱਚ ਮੇਜਰ ਚੇਂਜ ਦੇਖਣ ਨੂੰ ਮਿਲਦਾ ਹੈ, ਸੋ ਉਹਨੂੰ ਆਪਾਂ ਪਾਪੂਲੇਸ਼ਨ ਡਿਵੀਡੈਂਟ ਕਹਿੰਦੇ ਹਾਂ। ਅਤੇ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਯੂਥਫੁਲ ਏਜ ਸਟਰਕਚਰ ਆਫ ਅ ਪਾਪੂਲੇਸ਼ਨ। ਕਿਹੜੀ ਯੂਟੀ ਹੈ ਜਿਹਦੀ ਸਭ ਤੋਂ ਘੱਟ ਪਾਪੂਲੇਸ਼ਨ ਡੈਂਸਿਟੀ ਹੈ? ਦੈਟ ਇਜ਼ ਅੰਡੇਮਾਨ ਐਂਡ ਨਿਕੋਬਾਰ। ਆਪਸ਼ਨ ਸੀ। 2011 ਸੈਂਸਸ ਦੇ ਪ੍ਰੋਵੀਜ਼ਨਲ ਫਿਗਰਸ ਦੇ ਅਨੁਸਾਰ, ਜਿਹੜੀਆਂ ਪਹਿਲਾਂ ਪ੍ਰੋਵੀਜ਼ਨਲ ਫਿਗਰਸ ਆਈਆਂ ਸੀ ਉਹਨਾਂ ਦੇ ਮੁਤਾਬਿਕ ਕਿਹੜੀ ਸਟੇਟ ਵਿੱਚ ਹਾਈਐਸਟ ਚਾਈਲਡ ਸੈਕਸ ਰੇਸ਼ੋ ਹੈ? ਸੋ ਦੈਟ ਇਜ਼ ਦ ਸਟੇਟ ਆਫ ਛੱਤੀਸਗੜ੍ਹ। ਆਪਸ਼ਨ ਏ। ਨੈਕਸਟ ਇਜ਼ ਕਿਹੜੀ ਸਟੇਟ ਹੈ ਜਿਹਨੇ ਸਭ ਤੋਂ ਜ਼ਿਆਦਾ ਗਰੋਥ ਰੇਟ ਲਿਟਰੇਸੀ ਵਿੱਚ 2001 ਤੋਂ 11 ਦਾ ਰਿਕਾਰਡ ਕੀਤਾ? ਸੋ ਉਹ ਕੀਤਾ ਬਿਹਾਰ ਨੇ। ਆਪਸ਼ਨ ਏ। ਪਰਸੈਂਟੇਜ ਆਫ ਪਾਪੂਲੇਸ਼ਨ ਇਨ ਦ ਏਜ ਗਰੁੱਪ ਆਫ 20 ਐਂਡ ਅਬਵ ਆਫ ਟੋਟਲ ਪਾਪੂਲੇਸ਼ਨ ਆਫ ਇੰਡੀਆ ਐਸ ਪਰ 2011 ਸੈਂਸਸ। ਸੋ ਕੁੱਲ ਕਿੰਨੇ ਪ੍ਰਤੀਸ਼ਤ ਪਾਪੂਲੇਸ਼ਨ ਹੈ ਜਿਹੜੀ 20 ਸਾਲ ਤੋਂ ਉੱਪਰ ਹੈ ਅਮੰਗ ਟੋਟਲ ਪਾਪੂਲੇਸ਼ਨ ਆਫ ਇੰਡੀਆ 2011 ਸੈਂਸਸ ਦੇ ਮੁਤਾਬਿਕ? ਸੋ 20 ਈਅਰਸ ਤੋਂ ਉੱਪਰ ਹੈ 59.29% ਪਾਪੂਲੇਸ਼ਨ। ਤੇ ਅੱਜ ਦਾ ਆਪਣਾ ਇਸ ਪਾਰਟ 2 ਸੀਰੀਜ਼ ਦਾ ਲਾਸਟ ਕੁਐਸਚਨ ਹੈ। ਵਿਚ ਆਫ ਦ ਫੋਲੋਇੰਗ ਟ੍ਰਾਈਬ ਆਫ ਉੱਤਰਾਖੰਡ ਇਜ਼ ਮੇਨਲੀ ਇਨਵੋਲਵਡ ਇਨ ਸ਼ੀਪ ਰੀਅਰਿੰਗ? ਸੋ ਕਿਹੜੀ ਉੱਤਰਾਖੰਡ ਦੀ ਟ੍ਰਾਈਬ ਹੈ ਜਿਹੜੀ ਆਮ ਤੌਰ ਤੇ ਸ਼ੀਪ ਰੀਅਰਿੰਗ ਦਾ ਕੰਮ ਕਰਦੀ ਹੈ? ਸੋ ਉਹ ਹੈ ਭੋਤੀਆ ਟ੍ਰਾਈਬ। ਆਪਸ਼ਨ ਏ। ਸੋ ਦਿਸ ਵਾਸ ਆਲ ਅਬਾਊਟ ਆਰ ਪਾਰਟ 2 on important 500 MCQ series of geography.